Hello friends, I am your host Nappy. Today we will the review and unboxing of on the whey protein. ठीक है, ਇਹ ਮੈਂ ਮੰਗਾਇਆ ਸੀਗਾ ਹੈਲਥ ਐਕਸਪੀ ਤੋਂ। ਹੈਲਥ ਐਕਸਪੀ ਤੁਸੀਂ ਇਹਦਾ ਨਾਂ ਸੁਣਿਆ ਹੀ ਹੋਣਾ। ਠੀਕ ਹੈ, ਆਨਲਾਈਨ ਵੈਬਸਾਈਟ ਹੈਗੀ ਆ। ਠੀਕ ਹੈ, ਤੇ ਅੱਗੇ ਅਸੀਂ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਅਨਬਾਕਸਿੰਗ ਕਰਕੇ ਦਿਖਾਊਂਗਾ ਤੇ ਅੱਗੇ ਵੀਡੀਓ ਵਿੱਚ ਦੇਖਾਂਗੇ ਕਿ ਇਹਦੀ ਜੈਨੂਅਨ ਅਨਜੈਨੂਅਨ ਕਿੱਦਾਂ ਚੈੱਕ ਕਰੀਦਾ, ਫੇਕ ਵੇਚਦੇ ਆ ਜਾਂ ਕਿੱਦਾਂ ਵੇਚਦੇ ਆ। ਠੀਕ ਹੈ, ਇਹਦੀ ਹੁਣ ਅਨਬਾਕਸਿੰਗ ਕਰਦੇ ਹਾਂ। ਅਨਬਾਕਸਿੰਗ ਕਰਦੇ ਤਾਂ ਇਹਦੇ ਵਿੱਚ ਮੈਂ ਕੱਢਦਾ ਇਹਦੇ 'ਚ ਇੱਕ ਆਪਣਾ ਪੈਕਟ ਹੈਗਾ ਜਿਹੜਾ ਮੈਂ ਆਰਡਰ ਕੀਤਾ ਸੀਗਾ। ਠੀਕ ਹੈ, ਮੈਂ ਔਨ ਦਾ ਵੇ ਜਿਹੜਾ 골ਡ ਸਟੈਂਡਰਡ ਵਾਲਾ ਨਹੀਂ ਕੀਤਾ, ਇਹ ਵਾਲਾ ਕੀਤਾ। ਇਹ ਸਸਤਾ ਪੈ ਰਿਹਾ ਸੀਗਾ। ਇਹਦਾ ਕੁਛ ਤਕਰੀਬਨ ਹੈਲਥ ਐਕਸਪੀ 'ਤੇ ਮੈਨੂੰ ਆ ਰਿਹਾ ਸੀ 1349 ਰੁਪਏ ਦਾ, ਯਾਨੀ ਕਿ 1350 ਰੁਪਏ 'ਚ 50 ਰੁਪਏ ਪਰ ਸਕੂਪ ਦਾ ਤੁਹਾਨੂੰ ਇਹਦੇ ਪਏਗਾ। ਠੀਕ ਹੈ, ਇਹ ਇੱਦਾਂ ਦੀ ਪੈਕਿੰਗ ਹੈ। ਠੀਕ ਹੈ, ਇਹਦੇ ਅਗਰ ਤੁਸੀਂ ਆਫੀਸ਼ੀਅਲ ਇੰਪੋਰਟਰ ਦੇਖੋਗੇ ਤਾਂ ਬ੍ਰਾਈਟ ਕੋਮੋਡਿਟੀਜ਼ ਦਾ। ਠੀਕ ਹੈ, ਅਤੇ ਅੱਗੇ ਮੈਂ ਵੀਡੀਓ 'ਚ ਤੁਹਾਨੂੰ ਦੱਸੂੰਗਾ ਕਿ ਹਾਊ ਟੂ ਚੈੱਕ ਇਟ ਵੈਦਰ ਇਟਸ ਅ ਜੈਨੂਅਨ ਔਰ ਦਾ ਫੇਕ। ਠੀਕ ਹੈ, ਅਤੇ ਇਹਦੀ ਅਗਰ ਤੁਸੀਂ ਸਪੈਸੀਫਿਕ ਧਿਆਨ ਨਾਲ ਦੇਖੋਗੇ ਨਾ ਤਾਂ ਇੱਥੇ ਇੱਕ ਨੰਬਰ ਲਿਖਿਆ ਹੋਇਆ 01149594959। ਠੀਕ ਹੈ, ਇਹ ਕੀ ਹੈ, ਗਲਾਂਬੀਆ ਇਹਨਾਂ ਦਾ, ਜਿੱਥੇ ਇਹਨਾਂ ਦਾ ਕਸਟਮਰ ਕੇਅਰ ਸੈਂਟਰ ਹੈਗਾ ਆਪਣਾ ਦਿੱਲੀ ਦੇ ਵਿੱਚ, ਇੰਡੀਆ ਦੇ ਵਿੱਚ। ਠੀਕ ਹੈ, ਅਤੇ ਇੱਥੇ ਇਹ ਚੈੱਕ ਕਰੀਦਾ। ਠੀਕ ਹੈ, ਇਹਦੇ ਮੈਂ ਤੁਹਾਨੂੰ ਵੀਡੀਓ ਗੂਗਲ 'ਤੇ ਵੀ ਇਹਦੇ ਨਾਲ ਮੈਨੂੰ ਜੋ 2 ਪੈਕਟ ਜਿਹੜੇ ਸੈਂਪਲ ਦੇ ਮਿਲੇ ਆ ਪ੍ਰੋ ਬਸਟ ਦੇ। ਠੀਕ ਹੈ, 1349 ਰੁਪਏ 'ਚ ਅਤੇ ਨਾਲ 2 ਸੈਂਪਲ। ਹੋਰ ਕੀ ਚਾਹੀਦਾ। ਠੀਕ ਹੈ, ਯਾਨੀ ਕਿ ਤਕਰੀਬਨ ਤੁਹਾਨੂੰ 1700-1800 ਦਾ ਮਾਲ ਪੈ ਗਿਆ। ਇਹਦੀ ਜਿਹੜੀ MRP ਹੈਗੀ 2499 ਰੁਪਏ ਦੀ ਹੈ। ਇਹਦਾ ਰੈਗੂਲਰ ਪ੍ਰਾਈਸ ਜਿਹੜਾ ਹੈਗਾ 1800, 1900, 2000 ਤੱਕ ਦਾ ਹੈਗਾ, 2200 ਤੱਕ ਦਾ ਹੈਗਾ। ਬਟ ਇਸ ਟਾਈਮ ਇਹ 1350 ਰੁਪਏ, 1400 ਰੁਪਏ, 1450 ਰੁਪਏ ਤੱਕ ਤੁਹਾਨੂੰ 4-5 ਆਊਟਲੈਟਸ 'ਤੇ ਮਿਲ ਜਾਏਗਾ। ਠੀਕ ਹੈ, ਇਹ ਇਹਦਾ ਇਨਵਾਇਸ ਹੈਗਾ। ਠੀਕ ਹੈ, ਇਨਵਾਇਸ ਦੇ ਵਿੱਚ ਤੁਹਾਨੂੰ ਮੈਂ ਪ੍ਰਾਈਸ ਦਿਖਾ ਦਿੰਦਾ ਹੈਗਾ 1349 ਰੁਪਏ, ਉਹੀ 1350 ਰੁਪਏ। ਠੀਕ ਹੈ, ਅਤੇ ਇਹ ਹੈਲਥ ਐਕਸਪੀ ਤੋਂ। ਠੀਕ ਹੈ, ਇਹਨਾਂ ਨੇ ਇੱਦਾਂ ਦੀ ਇਹਦੀ ਬਾਕਸ ਆਇਆ। ਠੀਕ ਹੈ, ਇਹ ਮੈਂ ਸਟ੍ਰਾਬੇਰੀ ਫਲੇਵਰ ਕੀਤਾ ਸੀਗਾ ਆਰਡਰ। ਠੀਕ ਹੈ, ਇਹਦੇ ਵਿੱਚ ਅਗਰ ਤੁਸੀਂ ਧਿਆਨ ਨਾਲ ਦੇਖੋਗੇ ਨਾ, ਇਹਦਾ ਵੇਟ ਹੈਗਾ 1.76, ਬਟ ਇਹਦਾ ਆਫੀਸ਼ੀਅਲ ਜਿਹੜਾ ਵੇਟ ਅਗਰ ਤੁਸੀਂ ਕਰਦੇ ਹੋ, ਠੀਕ ਹੈ, ਆਰਡਰ ਕਰਦੇ ਹੋ ਅਤੇ ਉਦੋਂ ਦੇਖਦੇ ਹੋ ਤਾਂ ਉੱਥੇ ਹੁੰਦਾ 1.85। ਠੀਕ ਹੈ, ਮੈਂ ਵੀ ਇਹੀ ਵਿੱਚ ਭਸੂੜੀ ਦੇ ਵਿੱਚ ਫਸ ਗਿਆ ਸੀਗਾ। ਠੀਕ ਹੈ, ਤੁਸੀਂ ਇਹ ਟੈਨਸ਼ਨ ਨਾ ਲਓ। ਜਿਹੜਾ ਸਟ੍ਰਾਬੇਰੀ ਦਾ ਹੈਗਾ, ਇਹਦਾ ਸਕੂਪ ਦਾ ਸਾਈਜ਼ ਛੋਟਾ ਹੈਗਾ। ਠੀਕ ਹੈ, ਅਤੇ ਹੈ ਓਨਾ ਹੀ ਹੈ, ਜੈਨੂਅਨ ਹੈ। ਠੀਕ ਹੈ, ਇਹਦਾ ਅਨਬਾਕਸਿੰਗ ਹੁਣ ਮੈਂ ਤੁਹਾਨੂੰ ਚੈੱਕ ਕਰਕੇ ਦਿਖਾਉਂਦਾ ਕਿੱਦਾਂ ਚੈੱਕ ਕਰੀਦਾ। ਗੂਗਲ 'ਤੇ ਜਾਓ, ਉੱਥੇ ਭਰੋ ਔਨ ਦਾ ਓਫੀਸ਼ੀਅਲ ਇੰਪੋਰਟਰ ਕਿਹੜਾ ਹੈ। ਠੀਕ ਹੈ, ਤੁਸੀਂ ਉਹ ਓਪਨ ਕਰਦੇ ਹੋ ਨਾ ਲਿੰਕ, ਸੋ ਯੂ ਵਿਲ ਫਾਈਂਡ ਆਊਟ ਫਸਟ ਐਟ ਦੀ ਕਿ ਔਨ ਦ ਆਪਟੀਨਿਊਸ਼ਨ ਨਿਊਟ੍ਰੀਸ਼ਨ ਦੀ ਜਿਹੜੀ ਵੈਬਸਾਈਟ ਹੋਏਗੀ ਉਹਨੂੰ ਕਲਿੱਕ ਕਰੋ। ਠੀਕ ਹੈ, ਉੱਥੇ ਤੁਹਾਡੀ ਸਾਰੀ ਲਿਸਟ ਆ ਜਾਏਗੀ। ਲੈ ਕਿਹੜੇ ਆ, ਆਪਣਾ ਆ ਗਿਆ ਇੰਡੀਆ ਤੋਂ, ਆਏ ਤੋਂ ਜਾਓ। ਠੀਕ ਹੈ, ਇੰਡੀਆ ਦੇ ਵਿੱਚ ਤੁਸੀਂ ਅਗਰ ਇਹ ਦੇਖੋ ਜ਼ੂਮ ਕਰਕੇ ਹੁਣ ਆਪਾਂ ਦੇਖੀਏ ਅਤੇ ਇੰਡੀਆ ਦੇ ਵਿੱਚ ਇਹਦੇ 2 ਇੰਪੋਰਟਰ ਨੇ। ਇੱਕ ਤਾਂ ਹੈਗਾ ਨਿਊ ਵੇ ਯਾਨੀ ਨਿਊ ਲਾਈਫ ਵਾਲੇ, ਇੱਕ ਹੈਗੇ ਬ੍ਰਾਈਟ ਕੋਮੋਡਿਟੀਜ਼ ਵਾਲੇ। ਹੁਣ ਆਪਾਂ ਅੱਗੇ ਇਹਦੀ ਮਿਕਸੇਬਿਲਿਟੀ ਦੇਖਦੇ ਹਾਂ। ਠੀਕ ਹੈ, ਇਹਦਾ ਸਕੂਪ ਹੈਗਾ, ਸਾਈਜ਼ ਹੈਗਾ ਤਕਰੀਬਨ 30 ਗ੍ਰਾਮ ਦਾ ਇਹਦਾ ਸਕੂਪ ਹੈਗਾ। ਠੀਕ ਹੈ, ਮੈਂ ਸਟ੍ਰਾਬੇਰੀ ਫਲੇਵਰ ਮੰਗਾਇਆ ਸੀਗਾ। ਠੀਕ ਹੈ, ਇਹਦੀ ਮਿਕਸੇਬਿਲਿਟੀ ਮੈਂ ਤੁਹਾਨੂੰ ਚੈੱਕ ਕਰਕੇ ਦਿਖਾਉਂਦਾ। ਥੋੜ੍ਹਾ ਜਿਹਾ ਪਾਣੀ ਲਓ, ਬਾਹਲਾ ਪਾਣੀ ਲੈਣ ਦੀ ਲੋੜ ਨਹੀਂ ਹੈ, ਟੇਸਟ ਸਾਰਾ ਮਰ ਜਾਂਦਾ ਉਹਦਾ, ਪਾਣੀ ਰਹਿ ਜਾਂਦਾ। ਠੀਕ ਹੈ, ਇਹਨੂੰ 5-6 ਵਾਰ ਸ਼ੇਕ ਕਰੇ ਤੇ ਠੀਕ ਹੈ, ਇਹਦੀ ਮਿਕਸੇਬਿਲਿਟੀ ਤੁਹਾਨੂੰ ਪਤਾ ਲੱਗ ਜਾਏਗੀ ਕਿ ਜੈਨੂਅਨ ਜਿਹੜਾ ਹੁੰਦਾ ਉਹਦੀ ਮਿਕਸੇਬਿਲਿਟੀ 'ਚ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਉਂਦੀ। ਠੀਕ ਹੈ, ਇਹਨੂੰ 5-6 ਵਾਰ ਸ਼ੇਕ ਕੀਤਾ ਅਤੇ ਹੁਣ ਤੁਸੀਂ ਦੇਖੋ ਇਹਦੇ 'ਚ ਥੋੜ੍ਹੀ ਜਿਹੀ ਬਹੁਤ ਫੋਮ ਆ ਗਈ ਹੈ, ਕੋਈ ਲੰਪਸ ਨਹੀਂ ਹੈ, ਐਂਡ ਡਿਜ਼ੋਲਵ ਹੋ ਗਿਆ ਪਾਣੀ ਦੇ ਵਿੱਚ। ਠੀਕ ਹੈ, ਮਿਕਸੇਬਿਲਿਟੀ ਦਾ ਕੋਈ ਇਸ਼ੂ ਨਹੀਂ ਹੈਗਾ, ਮਿਕਸੇਬਿਲਿਟੀ ਸਭ ਵਧੀਆ ਹੈ। ਠੀਕ ਹੈ, ਐਜ਼ ਪਰ ਗੋਲਡ ਦੇ ਮੁਤਾਬਿਕ ਨਹੀਂ, ਬਟ ਫਿਰ ਠੀਕ ਹੈ। ਅਤੇ ਹੁਣ ਗੱਲ ਕਰਦੇ ਹਾਂ ਆਪਾਂ ਇਹਦੀ ਅਮੀਨੋ ਪ੍ਰੋਫਾਈਲ ਵਗੈਰਾ ਸਭ ਦੇਖਦੇ ਹਾਂ ਇਹਦੇ ਕੀ ਕੰਟੈਂਟ ਵਗੈਰਾ ਹੈਗੇ ਨੇ। ਠੀਕ ਹੈ, ਇਹਦਾ ਜਿਹੜਾ ਪਰ ਸਰਵਿੰਗ ਹੈਗਾ 29.30 ਗ੍ਰਾਮ ਦਾ ਹੈਗਾ। 27 ਇਹਦੀ ਸਰਵਿੰਗ ਹੈਗੀਆਂ, 110 ਕੈਲੋਰੀਜ਼ ਹੈਗੀਆਂ। ਕੋਲੈਸਟਰੋਲ ਵੀ ਥੋੜ੍ਹਾ ਫੈਟ 1 ਗ੍ਰਾਮ ਹੈ। ਠੀਕ ਹੈ, ਤੁਹਾਨੂੰ ਪ੍ਰੋਟੀਨ ਮਿਲ ਜਾਏਗਾ ਤਕਰੀਬਨ 22 ਗ੍ਰਾਮ, ਜਿਹੜਾ ਤੁਹਾਡੀ ਡੇਲੀ ਰਿਕੁਆਇਰਮੈਂਟ ਦਾ 44% ਹੈ। ਬਟ ਤੁਸੀਂ ਜਿੰਮ ਅਗਰ ਲਾਉਂਦੇ ਹੋ ਜਾਂ ਤੁਹਾਡੀ ਕੋਈ ਐਜ਼ ਰਿਕੁਆਇਰਮੈਂਟ ਹੈ, ਸੋ ਦੈਟ ਵਿਲ ਬੀ ਇਨਕਰੀਜ਼ ਬਾਈ ਯੋਰ ਗੋਲ। ਠੀਕ ਹੈ, ਅਤੇ ਇਹਦੇ ਅਗਰ ਹੁਣ ਆਪਾਂ ਇਨਗਰੀਡੀਐਂਟਸ ਦੇਖੀਏ। ਠੀਕ ਹੈ, ਇਨਗਰੀਡੀਐਂਟਸ ਦੇ ਵਿੱਚ ਦੇਖੀਏ ਪ੍ਰੋਟੀਨ ਬਲੈਂਡ ਹੈਗਾ, ਵੇ ਪ੍ਰੋਟੀਨ ਕਾਨਸਨਟਰੇਟ ਹੈਗਾ ਅਤੇ ਆਈਸੋਲੇਟ ਹੈਗਾ। ਠੀਕ ਹੈ, ਬਟ ਇਹਦੇ 'ਚ ਇੱਕ ਚੱਕਰ ਹੈਗਾ, ਮਿਲਕ ਐਂਡ ਸੋਇਆ ਕੰਟੈਂਟ ਇਹਦੇ 'ਚ ਥੋੜ੍ਹਾ ਜਿਹਾ ਹੈਗਾ। ਠੀਕ ਹੈ, ਬਟ ਇੰਨਾ ਕੁ ਚੱਲਦਾ ਹੈ। ਹੁਣ ਤੁਸੀਂ 5000 ਵਾਲੀ ਚੀਜ਼ ਜੇ 1000 'ਚ ਭਾਲਦੇ ਹੋ ਤਾਂ ਮਾੜਾ ਮੋਟਾ ਤਾਂ ਕੰਪਰੋਮਾਈਜ਼ ਵੀ ਸ਼ੁੱਡ, ਮਤਲਬ ਆਪਾਂ ਨੂੰ ਕਰਨਾ ਹੀ ਪੈਣਾ ਥੋੜ੍ਹਾ ਬਹੁਤ ਕੰਪਰੋਮਾਈਜ਼। ਠੀਕ ਹੈ, ਅਤੇ
ਕੋਈ ਵੀ ਹੋਰ ਬ੍ਰਾਂਡ ਲੈਣ ਨਾਲੋਂ, ਕੋਈ ਵੀ ਰੋ ਵੇ ਪ੍ਰੋਟੀਨ ਲੈਣ ਨਾਲੋਂ, ਠੀਕ ਹੈ, ਇਹ ਬਹੁਤ ਵਧੀਆ ਚੋਇਸ ਹੈ। ਠੀਕ ਹੈ, ਔਨ ਦੇ ਬਾਰੇ ਕੋਈ ਕਹਿਣ ਦੀ ਗੱਲ ਹੀ ਨਹੀਂ ਹੈ। ਠੀਕ ਹੈ, ਲੀਡਿੰਗ ਬ੍ਰਾਂਡ ਹੈ ਨਿਊਟ੍ਰੀਸ਼ਨ ਇਹਦਾ, ਹੈਲਥ ਸੈਗਮੈਂਟ ਦਾ। ਠੀਕ ਹੈ, ਔਨ ਵਰਗੀ ਤਾਂ ਕੋਈ ਰੀਸ ਹੀ ਨਹੀਂ ਹੈਗੀ। ਅਤੇ ਕੋਈ ਵੀ ਮੇਰਾ ਜਿਹੜਾ ਵੀਰ ਲੈਂਦਾ ਹੈ, ਜਿੱਥੋਂ ਮਰਜ਼ੀ ਲਓ, ਕੋਈ ਚੱਕਰ ਨਹੀਂ। ਇਹਦੇ 2 ਇੰਪੋਰਟਰ ਹੈਗੇ ਆ, ਇੱਕ ਬ੍ਰਾਈਟ ਕਮੋਡਿਟੀਜ਼ ਅਤੇ ਨਿਊ ਲਾਈਫ। ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਲੈਂਦਾ, ਆਪਾਂ ਕੋਈ ਪੇਡ ਪ੍ਰਮੋਸ਼ਨ ਨਹੀਂ ਕਰਦੇ। 10 ਸਬਸਕ੍ਰਾਈਬਰ ਸਾਨੂੰ ਕਿੰਨੇ ਪੇਡ ਪ੍ਰਮੋਸ਼ਨ ਦੇਣੀ ਹੈ। ਠੀਕ ਹੈ, ਇਹਦੇ 2 ਹੈ, ਜਿੱਥੋਂ ਮਰਜ਼ੀ ਲੈਂਦੇ ਹੋ, ਕਿਸੇ ਬੰਦੇ ਕੋਲ ਲੈਂਦੇ ਹੋ, ਟ੍ਰੇਨਰ ਤੋਂ ਲੈਂਦੇ ਹੋ, ਕਿਤੇ ਵੀ ਆਊਟਲੈਟ ਤੋਂ ਲੈਂਦੇ ਹੋ। 2 ਇਹਦੇ ਪ੍ਰਮੋਟਰ ਹੈ, ਇੰਪੋਰਟਰ ਹੈਗੇ, ਬ੍ਰਾਈਟ ਕਮੋਡਿਟੀਜ਼ ਅਤੇ ਨਿਊ ਲਾਈਫ। ਠੀਕ ਹੈ, ਇੱਥੇ ਇਹਦਾ ਨੰਬਰ ਲਿਖਿਆ ਹੋਇਆ, ਇਹਨਾਂ ਨੂੰ ਕਾਲ ਕਰੋ ਅਤੇ ਆਪਣਾ ਬੈਚ ਨੰਬਰ ਇਹਦੇ ਪਿੱਛੇ ਲਿਖਿਆ ਹੁੰਦਾ, ਬੈਚ ਨੰਬਰ ਦੱਸੋ। ਠੀਕ ਹੈ, ਉੱਥੋਂ ਤੁਹਾਨੂੰ ਇਹ ਚੈੱਕ ਕਰਕੇ ਦੱਸ ਦੇਣਗੇ ਬਈ ਇਹ ਜੈਨੂਅਨ ਹੈਗਾ, ਨਹੀਂ ਜੈਨੂਅਨ ਹੈਗਾ। ਠੀਕ ਹੈ, ਐਵੇਂ ਕੋਈ ਤੁਹਾਨੂੰ ਅਗਰ ਕਹਿ ਦੇ, ਐਵੇਂ ਭਸੂੜੀ 'ਚ ਪੈਣ ਦੀ ਲੋੜ ਨਹੀਂ ਹੈ। ਠੀਕ ਹੈ, ਸਿੱਧਾ ਕਾਲ ਕਰੋ, ਤੀਜੇ ਬੰਦੇ ਤੋਂ ਪੁੱਛਣ ਨਾਲੋਂ ਸਿੱਧਾ ਕਾਲ ਕਰੋ, ਤੁਹਾਨੂੰ ਸਭ ਕਨਫਰਮ ਕਰਕੇ ਦੇਣਗੇ। ਇਹਦੀ ਤੁਸੀਂ ਆਫੀਸ਼ੀਅਲ ਵੈਬਸਾਈਟ 'ਤੇ ਦੇਖੋ, ਇਹੀ ਨੰਬਰ ਪ੍ਰੋਵਾਈਡ ਕੀਤਾ ਹੋਇਆ। ਠੀਕ ਹੈ, ਜਦੋਂ ਆਉਣ ਵਾਲੇ ਨੇ ਖੁਦ ਨੰਬਰ ਪ੍ਰੋਵਾਈਡ ਕੀਤਾ ਹੈ, ਤਾਂ ਸੋ ਦੇਰ ਇਜ਼ ਨੋ, ਮਤਲਬ ਤੁਹਾਡੇ ਕੋਈ ਡਾਊਟ ਤੁਹਾਡੇ ਮਨ 'ਚ ਨਹੀਂ ਆਉਣਾ ਚਾਹੀਦਾ। ਠੀਕ ਹੈ, ਸਸਤਾ ਲਓ, ਮਹਿੰਗਾ ਲਓ, ਬਟ ਜੈਨੂਅਨ ਲਓ, ਮਾੜੀ ਚੀਜ਼ ਨਾ ਖਾਓ। ਠੀਕ ਹੈ, ਸਟੈਰੋਇਡ ਤੋਂ ਥੋੜ੍ਹਾ ਪਰੇ ਰਹੋ। ਠੀਕ ਹੈ, ਇਹ ਤੁਹਾਡੇ ਵੀਰ ਦੀ ਸਲਾਹ ਹੈ। ਠੀਕ ਹੈ, ਬਾਕੀ ਇਹਦਾ ਜਿਹੜਾ ਟੇਸਟ ਵਗੈਰਾ ਮੈਨੂੰ ਵਧੀਆ ਲੱਗਿਆ। ਥੋੜ੍ਹਾ ਸ਼ੂਗਰ ਦਾ ਕੰਟੈਂਟ ਜ਼ਿਆਦਾ ਸੀਗਾ, ਲਿਖਿਆ ਤਾਂ ਘੱਟ ਹੋਇਆ, ਬਟ ਦੈਟ ਇਜ਼ ਜ਼ਿਆਦਾ ਮੱਚ ਸਵੀਟਰ। ਠੀਕ ਹੈ, ਅਤੇ ਬਾਕੀ ਇਹਦਾ ਰਿਜ਼ਲਟ ਤਾਂ ਯਾਰ ਵੇ ਪ੍ਰੋਟੀਨ ਦਾ ਰਿਜ਼ਲਟ ਨਹੀਂ ਆਉਂਦੇ ਹੁੰਦੇ। ਠੀਕ ਹੈ, ਇਹਦਾ ਮਾਈਕਰੋਨਿਊਟ੍ਰੀਐਂਟਸ ਹੈ ਜਿਹੜਾ ਤੁਹਾਨੂੰ ਰੋਜ਼ ਚਾਹੀਦਾ, ਲੀਨ ਮੈਸ ਨੂੰ ਰਿਕਵਰੀ ਵਾਸਤੇ ਤੁਹਾਨੂੰ ਚਾਹੀਦਾ। ਠੀਕ ਹੈ, ਕੋਈ ਵੀ ਹੋਰ ਬ੍ਰਾਂਡ ਲੈਣ ਨਾਲੋਂ, ਕੋਈ ਲੱਲੂ ਪੱਲੂ ਬ੍ਰਾਂਡ ਨਾਲ ਨਾਲੋਂ ਇਹ ਲਓ। ਔਨ ਘੈਂਟੋ ਘੈਂਟ ਬ੍ਰਾਂਡ ਹੈ, ਤੁਹਾਨੂੰ ਸਭ ਓਕੇ ਰਿਪੋਰਟ ਹੈ, ਜੈਨੂਅਨ, ਇਹਦਾ ਸਭ ਚੈੱਕ ਹੋ ਜਾਏਗਾ। ਠੀਕ ਹੈ, ਸਿੱਧਾ ਫੋਨ ਕਰੋ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੈ। ਤੁਹਾਨੂੰ ਸਿੱਧਾ ਬੈਚ ਨੰਬਰ ਦੱਸਣਗੇ, ਸਿੱਧਾ ਕਸਟਮਰ ਕੇਅਰ ਵਾਲੇ ਤੁਹਾਨੂੰ ਜੈਨੂਅਨ ਅਨਜੈਨੂਅਨ ਸਭ ਚੈੱਕ ਕਰਕੇ ਦੇ ਦੇਣਗੇ। ਠੀਕ ਹੈ, HealthXp ਤੋਂ ਕਰੋ, ਨਿਊਟਰਾਬੇ ਤੋਂ ਕਰੋ, ਜਿੱਥੋਂ ਮਰਜ਼ੀ ਕਰੋ। ਮੇਰਾ ਕਿਹੜਾ ਚਾਚੇ ਦਾ ਮੁੰਡਾ ਲੱਗਦਾ ਕੋਈ। ਠੀਕ ਹੈ, ਆਪਾਂ ਨੂੰ ਕੋਈ ਉਹਦਾ ਕੋਈ ਇਸ਼ੂ ਨਹੀਂ ਹੈ, ਬਟ ਸਿਰਫ ਇਹ 2 ਇਹਦੇ ਇੰਪੋਰਟਰ ਹੈ, ਨਿਊ ਲਾਈਫ ਵਾਲੇ ਅਤੇ। ਠੀਕ ਹੈ, ਜਿਹੜੇ ਵੀ ਮੇਰਾ ਵੀਰ ਲੈਂਦਾ, ਸਭ ਚੈੱਕ ਕਰਕੇ ਲਓ, ਫੋਨ ਕਰੋ, ਤੁਹਾਨੂੰ ਸਭ ਚੈੱਕ ਹੋ ਜਾਏਗਾ।